जाना हुकुमत
बारी से हुक्मे बुझ सुमावेंगे अवने जाना से आवन जाना हुक्म से का हुक्म बुझ सुमावेंगे बहुर हम काहे आवेंगे बहुर हम काहे आवेंगे समुंद सलल की सौखिया उदक समुंद सलल की सौखिया नदी तरंग समावेंगे नदी तरंग समावेंगे सुन मिलिया समदर्शी पवन रूप हो जावेंगे पवन रूप हो जावेंगे पवन रूप हो जावेंगे बहुर हम कहे आवेंगे बहुर हम कहे आवेंगे आवन जाना हुक्म तिसे का आवन जाना हुक्म तिसे का सुमावेंगे हुक्म बुझ सुमावेंगे बहुर हम काहे
जब चूके पंच दात की रचना जब चूके पंच दात की रचना ऐसे परम चुकावेंगे ऐसे परम चुकावेंगे दर्शन छोड़ पहे समदर्शी दर्शन छोड़ पहे समदर्शी एक को नाम ध्यावेंगे एक को नाम ध्यावेंगे एक के नाम ध्यावेंगे बहुत हम काहे आवेंगे बहुत हम काहे आवेंगे पावन जाना हुक्म तिसे का पावन जाना हुक्म तिसे का हुक्म बुझ सुमावे बहुत हम काहे आवेंगे बहुत हम काहे आवेंगे जित हम लाए जित हम लाए लाए हम ला
कर्म कमावेंगे तैसे कर्म कमावेंगे हर जी कृपा करे जो अपनी हर जी कृपा करे जो अपनी तो गुरु के शब्द समावेंगे तो गुर के शब्द समावेंगे तो गुर के शब्द समावेंगे बहुर हम काहे आवेंगे बहुर हम काहे आवेंगे आवन जाना हुक्म तिसे का आवन जाना हुक्म तिसे का हुक्म बुझ समावे बहुत हम काहे आवेंगे बहुत हम काहे आवेंगे जीवत मरो मरो हुन जीवो जीवत मरो मरो पुनरप जन्म ना होई पुनरप जन्म ना होई कोह कबीर जनम समाने कोह कबीर जनम समाने सुन रहा निवसोई
सुन रहा हिंदी विषाई सुन रहा लिवसो बहुर हम काहे आवेंगे बहुर हम काहे आवेंगे आवें जाना हुक्म तिसे का आवन जाना हुक्म तिसे का हुक्म बुझे सुमावेंगे बहुत हम काहे आवेंगे बहुत हम काहे आवेंगे बहुत हम काहे आवेंगे बहुर हम काहे आवेंगे बहुर हम काहे आवेंगे आवन जाना हुक्म तिसे का आवन जाना हुक्म तिसे का हुक्म बुझ समावेंगे उदक समुंद सल की साखिया उदक समुंद सलल की साखिया नदी तरंग समावेंगे नदी तरंग समावेंगे सुन सुन मिलिया समदर्शी पवन रूप होए जावेंगे बहुर हम काहे आवेंगे बड़ा समझन वाला ये फिक्र है बड़ी देर तो मनुख तरह तरह के सवाल कर रहा है गुरु ने गुरबाणी राही समझाने की कोई कसर बाकी नहीं छड़ी पर यह सवाल मानो जीवन लिए एक आहर बन गया है क्योंकि कुछ सवाल ऐसे होंगे ने जिन्हां दा मनुख नूं भी पता है भी जे कोई जवाब दे भी देवे मन लो तां मैं उस जवाब ते तसल्ली करांगा ज्यादातर लोग इसलिए इस सवाल नूं कदी खत्म नहीं कर सकते क्योंकि तसल्ली नहीं आउंदी
ਅਤੇ ਜਿਨ੍ਹਾਂ ਲੋਕਾਂ ਨੂੰ ਤਸੱਲੀ ਆਉਂਦੀ ਹੈ ਉਹ ਵੀ ਕੇਵਲ ਸ਼ਰਧਾ ਵਾਚਕ। ਉਹ ਕਹਿੰਦੇ ਨੇ ਜਵਾਬ ਜੋ ਜਵਾਬ ਮਿਲਿਆ ਠੀਕ ਹੈ ਬਸ। ਹੁਣ ਜਿਹੜਾ ਕਿਸੇ ਸ਼ਰਧਾ ਅਧੀਨ ਤਸੱਲੀ ਕਰਕੇ ਬੈਠ ਜਾਂਦਾ, ਵਿਸ਼ਵਾਸ ਕਰਕੇ ਬੈਠ ਜਾਂਦਾ, ਉਹਦੇ ਵੀ ਪੱਲੇ ਆਖੀਏ ਕੋਈ ਗਿਆਨ ਪੈਂਦਾ? ਬਿਲਕੁਲ ਨਹੀਂ। ਉਹਨੇ ਵਿਸ਼ਵਾਸ ਕਰ ਲਿਆ। ਵਿਸ਼ਵਾਸ ਆਪਣੇ ਆਪ ਵਿੱਚ ਕੋਈ ਗਿਆਨ ਨਹੀਂ। ਵਿਸ਼ਵਾਸ ਭਰੋਸਾ ਸਿਰਫ ਇਹ ਦਰਵਾਜ਼ਾ ਬੰਦ ਕਰ ਦਿੰਦਾ, ਬਾਰ ਬਾਰ ਨਹੀਂ ਪੁੱਛਦਾ। ਮੈਨੂੰ ਕਹਿ ਦਿੱਤਾ, ਮੈਂ ਮੰਨ ਲਿਆ ਬਸ। ਪਰ ਉਹ ਸੋਝੀ ਕਿਵੇਂ ਦਿੱਤੀ ਜਾਏ ਕਿ ਉਹ ਗਿਆਨ ਵਿੱਚ ਜਾ ਕੇ ਮੰਨੇ, ਸ਼ਰਧਾ ਅਧੀਨ ਨਹੀਂ। ਜਿੰਨੇ ਡੇਰੇ ਚੱਲਦੇ ਨੇ, ਜਿੰਨੇ ਚੋਲਿਆਂ ਵਾਲੇ ਨੇ, ਭੇਖਤਾਰੀ ਲੋਕ ਨੇ, ਉਹ ਵੀ ਜੋ ਕੁਛ ਕਹਿੰਦੇ ਨੇ ਲੋਕ ਮੰਨ ਲੈਂਦੇ ਨੇ। ਉਹ ਫਿਰ ਅੱਗੇ ਸੋਚਣ ਦੀ ਗੁੰਜਾਇਸ਼ ਹੀ ਨਹੀਂ ਛੱਡਦੇ। ਸਾਡੇ ਮਹਾਂਪੁਰਸ਼ਾਂ ਨੇ ਆਖਿਆ ਸੀ ਬਸ ਸਾਨੂੰ ਸੋਚਣ ਦੀ ਲੋੜ ਨਹੀਂ। ਮਨ ਤੇ ਲਿਆ ਆਖਿਆ ਸੀ ਮਹਾਂਪੁਰਸ਼ਾਂ, ਕਹਿੰਦੇ ਸਨ ਬਸ ਸਾਨੂੰ ਹੁਣ ਸੋਚਣ ਦੀ ਲੋੜ ਨਹੀਂ। ਮਨ ਤੇ ਲਿਆ ਪਰ ਗਿਆਨ ਅਧੀਨ ਨਹੀਂ। ਗਿਆਨ ਕਰਕੇ ਨਹੀਂ, ਸਿਰਫ ਸ਼ਰਧਾ ਕਰਕੇ। ਹੁਣ ਗੁਰੂ ਕਹਿੰਦੇ ਨੇ ਕਿਹੜੀ ਅਜੀਬ ਗੱਲ ਹੈ, ਜਿਹੜੇ ਲੋਕ ਸ਼ਰਧਾ ਅਧੀਨ ਮੰਨ ਲੈਂਦੇ ਨੇ ਉਹ ਗਿਆਨਵਾਨ ਨਹੀਂ ਹੁੰਦੇ। ਤੇ ਜਦੋਂ ਗਿਆਨ ਅਧੀਨ ਮਨਾਉਣ ਦਾ ਮਸਲਾ ਹੁੰਦਾ ਉਦੋਂ ਕੁਝ ਸਵਾਲ ਐਸੇ ਹੁੰਦੇ ਨੇ ਜਿਹੜੇ ਸਵਾਲ ਜਵਾਬ ਨਹੀਂ ਬਣਦੇ। ਉਹਨਾਂ ਵਿੱਚੋਂ ਹੀ ਇੱਕ ਇਹ ਸਵਾਲ ਅਕਸਰ ਹੈ ਜੀ, ਜੀਵ ਕਿੱਥੋਂ ਆਉਂਦਾ ਹੈ? ਇਹ ਜੀਵ ਕਿੱਥੋਂ ਆਉਂਦਾ ਹੈ? ਹੁਣ ਐਸਾ ਸਵਾਲ ਹੈ, ਇਹਨੂੰ ਕੋਈ ਮਨੁੱਖ ਦੱਸੇ ਜਿਹਨੂੰ ਆਪ ਨੂੰ ਆਪਣੇ ਆਪ ਦਾ ਪਤਾ ਨਹੀਂ? ਮਨੁੱਖ ਇਹ ਸਵਾਲ ਮਨੁੱਖਾਂ ਕੋਲ ਕਰ ਰਿਹਾ, ਭਾਵੇਂ ਮੇਰੇ ਕੋਲ ਕਰੇ, ਤੁਹਾਡੇ ਕੋਲ ਕਰੇ, ਕਿਸੇ ਭੇਖ ਵਾਲੇ ਸਾਧੂ ਕੋਲ ਕਰੇ, ਜਿਹਦੇ 'ਤੇ ਵਿਸ਼ਵਾਸ ਰੱਖਦਾ ਹੋਵੇ ਉਹਦੇ ਕੋਲ। ਪਰ ਸਵਾਲ ਤਾਂ ਹੈ ਨਾ, ਇਹ ਜੀਵ ਕਿੱਥੋਂ ਆ ਰਿਹਾ, ਕਿੱਥੇ ਜਾਂਦਾ, ਇਹ ਪਿਛਲੇ ਜਨਮ ਵਿੱਚ ਕੀ ਸੀ? ਅਕਸਰ ਇਹ ਸਵਾਲ ਹੁੰਦੇ ਰਹਿੰਦੇ ਨੇ, ਇਹ ਪਿਛਲੇ ਜਨਮ ਵਿੱਚ ਕੀ ਸੀ, ਇਹ ਮਰਨ ਤੋਂ ਬਾਅਦ ਕਿੱਥੇ ਜਾਂਦਾ ਅਤੇ ਕਿਸ ਜੂਨ ਵਿੱਚ ਪੈਂਦਾ, ਕਿਵੇਂ ਇਹਨੂੰ ਜੂਨਾਂ ਮਿਲਦੀਆਂ ਨੇ? ਇਹ ਅਕਸਰ ਸਵਾਲ ਧਰਮ ਦੇ ਖੇਤਰ ਵਿੱਚ ਹੁੰਦੇ ਰਹਿੰਦੇ। ਇਹਨੂੰ ਕਿਹੜੀ ਅਜੀਬ ਗੱਲ ਹੈ, ਕਰਨ ਵਾਲੇ ਵੀ ਉਹ ਆਮ ਮਨੁੱਖ ਹੁੰਦੇ ਨੇ ਅਤੇ ਸੁਣਨ ਵਾਲੇ ਵੀ ਉਹ ਆਮ ਮਨੁੱਖ ਹੁੰਦੇ ਨੇ ਜਿਨ੍ਹਾਂ ਨੇ ਨਾ ਪਿਛਲਾ ਜਨਮ ਦੇਖਿਆ ਨਾ ਆਉਣ ਵਾਲਾ ਜਨਮ ਉਹਨਾਂ ਦੇ ਕਿਸੇ ਹੱਥ ਵਿੱਚ ਮੁੱਠੀ ਵਿੱਚ ਹੈ ਵੀ ਉਹ ਦਿਖਾ ਸਕਣ, ਜਾਂ ਉਹਨਾਂ ਨੂੰ ਵਿਸ਼ਵਾਸ ਹੋਵੇ ਕਿੱਥੇ ਜਾਣਾ। ਸੁਣਨ ਵਾਲੇ ਅਤੇ ਕਹਿਣ ਵਾਲੇ ਦੋਨੋਂ ਤਰ੍ਹਾਂ ਦੇ ਮਨੁੱਖ ਜੇ ਕਿਵੇਂ ਜਿਵੇਂ ਸਮਾਂ ਹੀ ਪਾਸ ਕਰ ਰਹੇ ਨੇ, ਉਹਨਾਂ ਦਾ ਇੱਕ ਕਰਤੱਵ ਇੱਕ ਆਹਰ ਬਣ ਗਿਆ ਵੀ ਚਲੋ ਜਿੱਥੇ ਮਿਲੋ ਆਪਸ ਵਿੱਚ ਕੋਈ ਇਹੋ ਜਿਹਾ ਸਵਾਲ ਕਰੋ ਜਿਹਨੂੰ ਡਿਸਕਸ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕੁਝ ਪੱਲੇ ਪਵੇ ਨਾ ਪਵੇ, ਸਮਾਂ ਤਾਂ ਲੰਘੇਗਾ ਨਾ। ਹੁਣ ਜਿਹੜਾ ਸੁਣਦਾ ਉਹ ਵੀ ਇਹੀ ਸਮਝਦਾ ਵੀ ਇਹਨੇ ਪਿੱਛਾ ਨਹੀਂ ਛੱਡਣਾ, ਇਹਨੂੰ ਕੋਈ ਸਮਾਂ ਲੰਘਾਉਣ ਵਾਸਤੇ ਜਵਾਬ ਦੇਣਾ ਚਾਹੀਦਾ। ਪਰ ਗੁਰੂ ਐਸਾ ਨਹੀਂ, ਗੁਰੂ ਐਸਾ ਨਹੀਂ। ਇਸ ਲਈ ਉਹ ਬਾਰ ਬਾਰ ਸਮਝਾਉਣ ਦੀ ਕੋਸ਼ਿਸ਼ ਕਰਦਾ ਤੇ ਇਹ ਵੀ ਕਹਿੰਦਾ ਕਰਨ ਕਾਰਨ ਪ੍ਰਭ ਇੱਕ ਹੈ,
ਰੋਜ਼ ਸੁਣ ਰਿਹਾ ਮਨੁੱਖ। ਰੋਜ਼ ਗੁਰੂ ਦੇ ਇਹ ਬਚਨ ਸੁਣ ਰਿਹਾ ਪਰ ਇੱਥੇ ਟਿਕ ਨਹੀਂ ਰਿਹਾ, ਫਿਰ ਕਿਸੇ ਕੋਲੋਂ ਪੁੱਛ ਰਹੇ। ਗੁਰੂ ਦੇ ਬਚਨਾਂ 'ਤੇ ਯਕੀਨ ਨਹੀਂ ਕਿਉਂਕਿ ਗੁਰੂ ਨਾਲ ਡਿਸਕਸ ਨਹੀਂ ਨਾ ਕਰ ਸਕਦਾ, ਉਹਦੇ ਅੱਗੇ ਵਾਰ ਵਾਰ ਸਵਾਲ ਜਵਾਬ ਨਹੀਂ ਕਰ ਸਕਦਾ ਕਿਉਂਕਿ ਗੁਰੂ ਨੇ ਤਾਂ ਜੋ ਫੈਸਲਾ ਦਿੱਤਾ ਕਰ ਦਿੱਤਾ। ਗੁਰੂ ਅਧਵਾਟੇ ਨਹੀਂ ਖਲੋਤਾ, ਗੁਰੂ ਅਧੂਰਾ ਨਹੀਂ। ਜਿਹਨੂੰ ਅਜੇ ਕੋਈ ਫੈਸਲਾ ਸਮਝਣਾ ਪਵੇ ਅਤੇ ਫਿਰ ਸੁਣਾਉਣਾ ਪਵੇ, ਗੁਰੂ ਨੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਦੇ ਮੁਤਾਬਕ, ਜਿਹੜਾ ਖਸਮ ਬਣਾਉਣ ਵਾਲਾ ਹੈ ਉਹਨੇ ਜੋ ਹੁਕਮ ਕੀਤਾ ਉਸਦੇ ਮੁਤਾਬਕ ਉਹਨੇ ਕਹਿ ਦਿੱਤਾ, ਹੁਣ ਉਹਨੇ ਬਦਲਣਾ ਨਹੀਂ। ਇਸ ਲਈ ਮਨੁੱਖ ਚਾਹੁੰਦਾ ਮੇਰੀ ਮਰਜ਼ੀ ਦੇ ਜਵਾਬ ਹੋਣ, ਉਹ ਗੁਰੂ ਦਿੰਦਾ ਨਹੀਂ। ਇਹ ਕਹਿੰਦਾ ਗੁਰੂ ਦੀ ਗੱਲ ਸੁਣਨੀ ਕੀ ਹੈ, ਛੱਡ ਦਿਓ, ਮੈਂ ਕਿਸੇ ਮਨੁੱਖ ਕੋਲੋਂ ਪੁੱਛਾਂ, ਕਿਸੇ ਦੇਹਧਾਰੀ ਅਡੰਬਰ ਕਰਨ ਵਾਲੇ ਡੇਰੇਦਾਰ ਕੋਲੋਂ ਪੁੱਛਾਂ, ਉਹ ਮੇਰੀ ਤਸੱਲੀ ਲਈ, ਮੈਨੂੰ ਖੁਸ਼ ਕਰਨ ਲਈ ਮੇਰੀ ਮਰਜ਼ੀ ਦਾ ਕੋਈ ਜਵਾਬ ਦੇਵੇਗਾ, ਨਹੀਂ ਹੋਵੇਗਾ ਫਿਰ ਪੁੱਛਾਂਗਾ। ਮਨੁੱਖ ਨੇ ਆਹਰ ਜਿਹਾ ਬਣਾ ਰਿਹਾ। ਔਰ ਤੁਸੀਂ ਆਮ ਜ਼ਿੰਦਗੀ ਵਿੱਚ ਦੇਖੋਗੇ, ਮੇਰੇ ਤਜਰਬੇ ਵਿੱਚ ਵੀ ਆਇਆ ਕਿ ਆਏ ਦਿਨ ਇਹ ਸਵਾਲ ਅਕਸਰ ਆਉਂਦੇ ਰਹਿੰਦੇ ਨੇ ਜੀ ਮਨੁੱਖ ਮਰਨ ਤੋਂ ਬਾਅਦ। ਕਿ ਮੈਨੂੰ ਅਤੀਤ ਯਾਦ ਹੈ ਆਪਣੇ ਕੈਂਪ ਦੇ ਦਰਮਿਆਨ ਪਹਿਲੇ ਕੈਂਪ ਵਿੱਚ ਹੀ ਬੱਚਿਆਂ ਵਿੱਚੋਂ ਕਿਸੇ ਨੇ ਸਵਾਲ ਕਰ ਦਿੱਤਾ, ਇਹੋ ਸਵਾਲ ਸੀ ਪਹਿਲੀ ਅਕੈਡਮੀ ਵਿੱਚ। ਕਹਿਣ ਲੱਗੇ ਜੀ ਮਰਨ ਤੋਂ ਬਾਅਦ ਕੀ ਹੁੰਦਾ, ਬੱਚਿਆਂ ਦਾ ਸਵਾਲ ਸੀ, ਮਰਨ ਤੋਂ ਬਾਅਦ ਕੀ ਹੁੰਦਾ। ਮੈਂ ਸਦ ਉੱਥੇ ਆਪਾਂ ਇੱਕੋ ਹਾਲ ਹੁੰਦਾ ਸੀ ਸਤਿਗੁਰੂ ਦੀ ਹਜ਼ੂਰੀ ਵਿੱਚ ਹੀ ਜਵਾਬ, ਮੈਂ ਕਿਹਾ ਵੀ ਮੈਂ ਗੁਰੂ ਕੀ ਹਜ਼ੂਰੀ ਵਿੱਚ ਇਹਨਾਂ ਨੂੰ ਟਾਲਣਾ। ਮੈਂ ਕਿਹਾ ਬੇਟਾ ਗੱਲ ਇਹ ਹੈ ਅਜੇ ਮੈਂ ਮਰਿਆ ਨਹੀਂ, ਜਿਸ ਦਿਨ ਮੈਂ ਮਰਿਆ ਮੈਨੂੰ ਪਤਾ ਲੱਗ ਜਾਏਗਾ ਕੀ ਹੁੰਦਾ। ਅੰਦਾਜ਼ੇ ਤੇ ਕਿਹਾ ਫਿਰ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ। ਮਰਨ ਤੋਂ ਬਾਅਦ ਜੇ ਮੈਨੂੰ ਮੇਰੇ ਰੱਬ ਨੇ ਇਹ ਇਜਾਜ਼ਤ ਦੇ ਦਿੱਤੀ ਅਤੇ ਸਾਧਨ ਦੇ ਦਿੱਤਾ ਕਿ ਮੁੜ ਕੇ ਮੈਂ ਤੁਹਾਡੇ ਕੋਲ ਆ ਜਾਵਾਂ ਅਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ, ਪਰ ਅਜੇ ਕੁਝ ਨਹੀਂ ਦੱਸ ਸਕਦਾ ਕਿਉਂਕਿ ਮੈਨੂੰ ਪਤਾ ਹੀ ਨਹੀਂ, ਮੇਰੇ ਤਜਰਬੇ ਵਿੱਚ ਨਹੀਂ ਆਇਆ ਮਰਨ ਤੋਂ ਬਾਅਦ ਕੀ ਹੁੰਦਾ। ਹੁਣ ਮੈਂ ਤਾਂ ਇਹ ਆਖ ਦਿੱਤਾ, ਗੁਰੂ ਇਹ ਗੱਲ ਨਹੀਂ ਆਖ ਸਕਦੇ ਕਿ ਮੈਨੂੰ ਪਤਾ ਹੀ ਨਹੀਂ। ਮਨੁੱਖ ਤਾਂ ਕਹਿ ਸਕਦਾ ਮੈਨੂੰ ਸੱਚਾਈ ਇਹੋ ਆ, ਬਲਕਿ ਮੈਂ ਸਮਝਦਾ ਵੀ ਇਹ ਚੰਗਾ ਹੁੰਦਾ ਜੇ ਕਹਿ ਦੇਵੇ, ਜਿਹਨੂੰ ਨਾ ਪਤਾ ਹੋਵੇ ਉਹ ਕਹਿ ਦੇਵੇ ਚੰਗਾ ਮੈਨੂੰ ਨਹੀਂ ਪਤਾ, ਐਵੇਂ ਕਿਸੇ ਨੂੰ ਆਰ ਨਾ ਲਾਵਾਂ। ਪਰ ਗੁਰੂ ਇਹ ਗੱਲ ਨਹੀਂ ਕਹਿ ਸਕਦਾ ਮੈਨੂੰ ਪਤਾ ਨਹੀਂ। ਹੁਣ ਗੁਰੂ ਦੇ ਕੋਲੋਂ ਕਿਉਂਕਿ ਮਰਜ਼ੀ ਦੀ ਗੱਲ ਮਿਲਦੀ ਨਹੀਂ, ਗੁਰੂ ਦੀ ਮਰਜ਼ੀ ਦੀ ਜਿਹੜੀ ਗੱਲ ਹੈ ਤਜਰਬੇ ਦੀ ਗੱਲ ਹੈ ਉਹ ਮਨੁੱਖ ਸੁਣਨਾ ਨਹੀਂ ਚਾਹੁੰਦਾ, ਇਸ ਲਈ ਗੁਰੂ ਕੋਲੋਂ ਦੀ ਕਹੀ ਹੋਈ ਗੱਲ ਨੂੰ ਵਿਸ਼ਵਾਸ 'ਚ ਨਹੀਂ ਲਿਆਉਂਦਾ, ਫਿਰ ਪੁੱਛਦਾ ਜਿੱਥੇ ਬੈਠਦੇ ਹੋ ਉੱਥੇ ਪੁੱਛਦਾ ਜੀ ਮਰਨ ਤੋਂ ਬਾਅਦ ਕੀ ਹੁੰਦਾ, ਜੀਵ ਕਿੱਥੋਂ ਆਉਂਦਾ, ਜੀਵ ਕਿੱਥੇ ਜਾਂਦਾ, ਮਰਨ ਤੋਂ ਪਹਿਲਾਂ ਇਹ ਕੀ ਸੀ। ਕਿਉਂਕਿ ਮਨੁੱਖ ਦੇ ਕਿਆਫਿਆਂ ਤੋਂ ਮਨੁੱਖ ਨੂੰ ਸੰਤੁਸ਼ਟਤਾ ਮਿਲਦੀ ਹੈ, ਇਹੋ ਕਾਰਨ ਹੈ। ਮੈਂ ਪਿਛਲੇ ਦਿਨ ਅਰਜ਼ ਕੀਤੀ ਸੀ ਵੀ ਮਨੁੱਖ ਨੇ ਤਾਂ ਗੁਰੂ ਨੂੰ ਵੀ ਜਨਮਾਂ ਵਿੱਚ ਪਾ ਦਿੱਤਾ, ਗੁਰੂ ਨੂੰ ਵੀ ਜਨਮ ਵਿੱਚ ਪਾ ਦਿੱਤਾ ਅਤੇ ਪਿਛਲੇ ਜਨਮ ਵਿੱਚ ਗੁਰੂ ਆ ਸੀ, ਪੰਜਾਂ ਪਿਆਰਿਆਂ ਨੂੰ ਵੀ ਜਨਮਾ ਤੁਸੀਂ ਮੈਨੂੰ ਕਹਿਣਾ ਪੈਂਦਾ। ਬਾਬਾ ਗੁਰਬਚਨ ਸਿੰਘ ਦਾ ਗ੍ਰੰਥ ਸ਼ਬਦਾਰਥ ਹੈ ਮੇਰੇ ਕੋਲ ਪਿਆ, ਉਹ ਕਦੀ ਪੜ੍ਹੋ ਨਾ, ਇੱਕ ਸਾਲ ਵਾਲਿਆਂ ਵੀ ਕਿਸੇ ਦਾ ਵਿਰੋਧੀ ਨਹੀਂ, ਪਰ ਜਦੋਂ ਪੜ੍ਹਦਾ ਤਿਆਰ ਹਾਂ। ਉਹਨਾਂ ਨੇ ਕੋਈ ਨਹੀਂ ਛੱਡਿਆ ਵੀ ਭਗਤ ਜਿੰਨੇ ਨੇ ਇਹ ਫਲਾਣੇ ਦੇ ਅਵਤਾਰ ਨੇ, ਪਿਛਲੇ ਜਨਮ ਵਿੱਚ ਆਉਣ ਸਨ, ਜਿੰਨੇ ਭੱਟ ਨੇ ਉਹ ਚਾਰ ਵੇਦਾਂ ਦੇ ਅਵਤਾਰ ਨੇ, ਇੱਕ ਇੱਕ ਵੇਦ ਦੇ ਚਾਰ ਚਾਰ ਅਵਤਾਰ ਨੇ ਕਿਉਂਕਿ 17 ਭੱਟ ਨੇ, 16 ਜਿਹੜੇ ਨੇ ਉਹ ਚਾਰ ਵੇਦਾਂ ਦੇ ਅਵਤਾਰ ਨੇ, 17ਵਾਂ ਜਿਹੜਾ ਉਹ ਬ੍ਰਹਮਾ ਦਾ ਅਵਤਾਰ ਹੈ, 17 ਪੂਰੇ 5 ਪਿਆਰੇ ਜਿਹੜੇ ਨੇ ਉਹ ਕਿੰਨਾ ਕਿੰਨਾ ਭਗਤਾਂ ਦੇ ਅਵਤਾਰ ਨੇ, ਸਭ ਦੇ ਨਾਮ ਲਿਖ ਦਿੱਤੇ ਨੇ। ਹੁਣ ਕਿੰਨੇ ਜਾ ਕੇ ਪੁੱਛਣਾ,
ਕਿੰਨੇ ਜਾਣੇ ਨੇ ਹੈ ਤਾਂ ਕਾਫੀ ਨੇ। ਹੁਣ ਜਿਹੜੇ ਵਿਸ਼ਵਾਸ ਕਰਦੇ ਨੇ ਉਹ ਕਰੀ ਜਾਂਦੇ ਨੇ, ਵਿਸ਼ਵਾਸ ਨਾਲ ਤਾਂ ਮਨੁੱਖ ਟਿਕ ਜਾਂਦਾ, ਗਿਆਨ ਨਾਲ ਨਹੀਂ। ਪਰ ਗੁਰੂ ਜਿਹੜਾ ਉਹ ਗਿਆਨ ਦਾਤਾ ਹੈ, ਗੁਰੂ ਨਿਰੀ ਸ਼ਰਧਾ ਨਹੀਂ ਸਿਖਾਉਂਦਾ ਵੀ ਜੋ ਮੈਂ ਆਖਣਾ ਉਹ ਮੰਨ ਲੈ, ਉਹ ਕਹਿੰਦਾ ਨਹੀਂ ਇਹਨੂੰ ਸਮਝ ਲੈ। ਇਸ ਲਈ ਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਗੁਰ ਸਮਝਾਵੇ ਗੁਰ ਸਮਝਾਵੇ ਸੋ ਜੀ ਹੋਏ। ਗੁਰੂ ਕਹਿੰਦਾ ਮੈਂ ਓਨੀ ਕੁ ਗੱਲ ਸਮਝਾਉਣਾ ਚਾਹੁੰਦਾ ਜਿਹਦੇ ਨਾਲ ਤੈਨੂੰ ਸੋਝੀ ਹੋ ਜਾਏ। ਹੁਣ ਇਹ ਸਵਾਲ ਖੜਾ ਹੈ, ਗੁਰੂ ਦੇ ਸਾਹਮਣੇ ਵੀ ਖੜਾ ਹੈ, ਗੁਰੂ ਉਸਦਾ ਜਵਾਬ ਦੇ ਰਹੇ ਨੇ। ਕੋਈ ਮੰਨੇ ਨਾ ਮੰਨੇ ਸਾਡੀ ਕਮਜ਼ੋਰੀ ਹੈ, ਅਸੀਂ ਸਦੀਆਂ ਤੋਂ ਗੁਰੂ ਨੇ ਜੋ ਲਿਖ ਦਿੱਤਾ ਹੈ ਉਹ ਲਿਖ ਦਿੱਤਾ ਹੈ, ਪਰ ਅਸੀਂ ਸੁਣ ਵੀ ਰਹੇ ਹਾਂ, ਅਖੰਡ ਪਾਠਾਂ ਦੀਆਂ ਲੜੀਆਂ ਵੀ ਚੱਲ ਰਹੀਆਂ ਨੇ, ਕਥਾਵਾਂ ਵੀ ਹੋ ਰਹੀਆਂ ਨੇ, ਪਰ ਜੇ ਅਸੀਂ ਵਿਸ਼ਵਾਸ ਕਰ ਲਈਏ ਤਾਂ ਵਾਰ ਵਾਰ ਸਵਾਲ ਨਾ ਕਰੀਏ। ਅੱਜ ਵੀ ਇਹ ਸਵਾਲ ਹੋ ਰਿਹਾ, ਹਾਲਾਂਕਿ ਅੱਗੇ ਇੱਕ ਵਾਰ ਇੱਕ ਲਾਈਨ ਆਈ ਸੀ, ਗੁਰੂ ਨੇ ਤੇਰੇ ਕੋਲ ਪੁੱਛਿਆ ਦੱਸ ਜੇ ਤੈਨੂੰ ਨਹੀਂ ਪਤਾ। ਸੁਣੋ ਰੇ ਤੂੰ ਕਵਨ ਕਹਾਂ ਤੇ ਆਇਓ, ਸੁਣੋ ਰੇ ਤੂੰ ਕਵਨ ਕਹਾਂ ਤੇ ਆਇਓ, ਇਤੀ ਨਾ ਜਾਣੋ ਕੇਤੀ ਕੇ ਮੁੱਦਤ ਚਲਤੇ ਖਬਰ ਨਾ ਪਾਇਓ। ਕੌਣ ਹੈ, ਕਿੱਥੋਂ ਆਇਆ, ਤੈਨੂੰ ਆਪਣੀ ਮੁੱਦਤ ਦਾ, ਉਮਰ ਦਾ, ਮੁੱਦਤ ਤੋਂ ਭਾਵ ਉਮਰ ਸਮਾਂ, ਉਹਦਾ ਵੀ ਪਤਾ ਨਹੀਂ। ਨਾ ਤੈਨੂੰ ਇਹ ਪਤਾ ਤੂੰ ਕਿੱਥੋਂ ਆਇਆ, ਨਾ ਤੈਨੂੰ ਇਹ ਪਤਾ ਤੂੰ ਕੌਣ ਹੈ, ਨਾ ਤਾਂ ਤੇਰਾ ਇੱਥੇ ਆ ਕੇ ਟਿਕਿਆ, ਉਹ ਤਾਂ ਮਾਂ ਬਾਪ ਨੇ ਰੱਖਿਆ, ਤੇਰਾ ਨਾਮ ਕੋਈ ਆਉਂਦਿਆਂ ਤਾਂ ਠੀਕ ਲਿਖਿਆ ਹੋਇਆ ਹੈ ਨਹੀਂ ਸੀ ਵੀ ਇਹਦਾ ਨਾਂ ਆ ਹੈ, ਇਹ ਕਹੋ ਆ ਕੁਝ ਹੈ, ਬਿਲਕੁਲ ਨਹੀਂ। ਸੁਣੋ ਰੇ ਤੂੰ ਕਵਨ ਕਹਾ, ਨਾ ਤੈਨੂੰ ਇਹ ਪਤਾ ਤੂੰ ਕੌਣ ਹੈ, ਨਾ ਤੈਨੂੰ ਇਹ ਪਤਾ ਤੂੰ ਕਿੱਥੋਂ ਆਇਆ, ਨਾ ਤੈਨੂੰ ਆਪਣੀ ਮੁੱਦਤ ਦਾ, ਸਮੇਂ ਦਾ ਪਤਾ ਤੂੰ ਕਿੰਨੀ ਦੇਰ ਰਹਿਣਾ, ਅਤੇ ਨਾ ਤੈਨੂੰ ਜਾਣ ਲੱਗਿਆਂ ਪਤਾ ਤੂੰ ਕਿੱਥੇ ਜਾਣਾ, ਨਾ ਤੂੰ ਘਰਦਿਆਂ ਨੂੰ ਦੱਸਣਾ ਮੈਂ ਕਿੱਥੇ ਗਿਆ। ਖੇਤੀ ਨਾ ਜਾਣੋ ਖੇਤੀ ਕੇ ਮੁੱਦਤ ਚੱਲ ਤੇ ਖਬਰ ਨਾ ਪਾਇਓ। ਸਵਾਲ ਹੈ ਤੇ ਗੁਰੂ ਦਾ ਇੱਕ ਜਵਾਬ ਜਿਹੜਾ ਹੈ ਹਮੇਸ਼ਾ ਲਈ ਸਮਝ ਲੈਣ ਵਾਲਾ ਹੈ। ਗੁਰੂ ਕਹਿੰਦੇ ਨੇ ਕਰਨ ਕਾਰਨ ਪ੍ਰਭ ਇੱਕ ਹੈ, ਦੂਸਰ ਨਾਹੀਂ ਕੋਈ, ਦੂਜਾ ਕੋਈ ਹੈ ਨਹੀਂ ਜਿਹਨੂੰ ਪਤਾ ਹੋਵੇ, ਉਹਦੇ ਨਾਲ ਤੂੰ ਸੰਬੰਧ ਜੋੜਦਾ ਨਹੀਂ, ਦੂਜਾ ਕੋਈ ਕਰਨ ਵਾਲਾ ਕਿਉਂਕਿ ਕਰਾਉਣ ਵਾਲਾ ਉਹ ਆਪ ਹੈ, ਬਣਾਉਣ ਵਾਲਾ ਲਿਜਾਣ ਵਾਲਾ ਉਹ ਆਪ ਹੈ, ਆਵਣ ਜਾਣਾ ਹੁਕਮ ਤੇ ਸਹਿਕਾ, ਉਹਦੇ ਹੁਕਮ ਵਿੱਚ ਆ ਰਿਹਾ, ਉਹਦੇ ਹੁਕਮ ਵਿੱਚ ਜਾ ਰਿਹਾ। ਕੋਈ ਦੂਜਾ ਹੋਰ ਹੋਵੇ ਤਾਂ ਉਹਦੇ ਕੋਲ ਪੁੱਛਿਆ ਜਾ ਸਕੇ, ਕੋਈ ਹੋਰ ਹੈ ਨਹੀਂ। ਇਸ ਲਈ ਮੁਸ਼ਕਲ ਇੱਕੋ ਹੈ ਕਿ ਜਿਹੜਾ ਸਾਜਦਾ ਹੈ, ਜਿਹੜਾ ਬਣਾਉਣ ਵਾਲਾ ਹੈ, ਜਿਹੜਾ ਕਰਤਾ ਪੁਰਖ ਹੈ, ਉਹ ਹੀ ਦੱਸ ਸਕਦਾ, ਹੋਰ ਕੌਣ ਦੱਸੇ। ਆਪਾਂ ਸੁਖਮਨੀ ਸਾਹਿਬ ਵਿੱਚ ਵੀ ਪੜ੍ਹਨੇ ਹਾਂ, ਜਬਾਕਾਰੇ ਕਸ਼ਨਾ ਦਿਸ਼ਟੇਤਾ ਪਾਪ ਪੁੰਨ ਤਬ ਕਹਿਤੇ ਹੋਤਾ, ਪਰ ਉਸ ਪੜ੍ਹਨੇ ਜੀ ਜੰਤ ਕੇ ਠਾਕਰਾ ਆਪੇ ਵਰਤਨ ਹਾਰ, ਨਾਨਕ ਇੱਕੋ ਪਸ ਰਿਹਾ ਦੂਜਾ ਕਹਿ ਦ੍ਰਿਸ਼ਟਾਰ, ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਥਾਰ, ਸਭ ਕੁਝ ਹੋਵੇ। ਹੁਣ ਤੂੰ ਸਵਾਲ ਕਰ ਰਿਹਾ ਮਨੁੱਖ ਤੇ ਉਸ ਸਵਾਲ ਨੂੰ ਅਗਾਂ ਦੀ ਅਗਾਂ ਤੋਰ ਕੇ ਕੇਵਲ ਸਮਾਂ ਲੰਘਾ ਰਿਹਾ। ਜੇ ਸਮਾਂ ਲੰਘਾਉਣ ਵਾਲਾ ਨਾ ਹੁੰਦੋ ਤਾਂ ਭਲਾ ਸੋਚ, ਤੂੰ ਪਿਛਲੇ ਜਨਮ ਨੂੰ ਜਾਣਨਾ ਚਾਹੁੰਦਾ,
ਉਹਦੀਆਂ ਗੱਲਾਂ ਕਰਨਾ। ਤੂੰ ਅਗਲੇ ਜਨਮ ਨੂੰ ਜਾਣਨਾ ਚਾਹੁੰਦਾ ਹੈ, ਉਹਦੀਆਂ ਗੱਲਾਂ ਕਰਨਾ। ਤੂੰ ਪਿੱਛੇ ਕੀ ਸੈਂ, ਅੱਗੋਂ ਕੀ ਬਣੇਗਾ, ਇਹ ਕੁਝ ਜਾਣਨਾ ਚਾਹੁੰਦਾ। ਇੱਥੇ ਬਸ ਨੇ। ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ, ਇਹ ਕੁਝ ਜਾਣਨਾ ਚਾਹੁੰਦਾ। ਪਰ ਜੋ ਕੁਝ ਤੂੰ ਇਸ ਵੇਲੇ ਹੈ, ਇਹਨੂੰ ਤੂੰ ਜਾਣਨਾ ਨਹੀਂ ਚਾਹੁੰਦਾ। ਕਿੱਡੀ ਅਜੀਬ ਗੱਲ ਹੈ। ਤੂੰ ਇਸ ਵੇਲੇ ਕੀ ਹੈ, ਇਹਦੇ ਪ੍ਰਤੀ ਤੂੰ ਕਦੀ ਨਹੀਂ ਪੁੱਛਿਆ। ਜੇ ਪੁੱਛੇ ਤੇ ਗੁਰੂ ਬੜਾ ਸਪਸ਼ਟ ਆਖੇਗਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਇਸ ਵੇਲੇ ਤੇਰੀ ਹਾਲਤ ਹੈ। ਅਗਲੇ ਪਿਛਲੇ ਜੀਵਨ ਨੂੰ ਜਾਣਨ ਵਾਲਿਆ, ਆਹ ਜਿਹੜਾ ਤੈਨੂੰ ਜੀਵਨ ਮਿਲਿਆ ਹੈ, ਜਿਹੜਾ ਭੋਗ ਰਿਹਾ ਹੈ, ਇਹਦੇ ਪ੍ਰਤੀ ਵੀ ਤੂੰ ਕਦੀ ਸੋਚਿਆ ਮੈਂ ਕੀ ਹਾਂ, ਕੀ ਕਰ ਰਿਹਾ, ਕੀ ਕਰਨਾ ਚਾਹੀਦਾ। ਤੇ ਦਿਨ ਰਾਤ ਅਵਗੁਣਾਂ ਗੁਨਾਹਾਂ ਜਿਹੜੀਆਂ ਚੀਜ਼ਾਂ ਦੀ ਲਿਸਟ ਬੜੀ ਲੰਬੀ ਹੈ ਤੇਰੇ ਸਾਹਮਣੇ, ਤੂੰ ਉਹ ਕਰ ਰਿਹਾ, ਫਿਰ ਤੂੰ ਸੋਚਦਾ ਨਹੀਂ ਆਪਣੇ ਹੁਣ ਦੇ ਜੀਵਨ ਨੂੰ ਸੁਧਾਰਨ ਪ੍ਰਤੀ, ਹੁਣ ਦੇ ਜੀਵਨ ਨੂੰ ਸੰਭਾਲਣ ਪ੍ਰਤੀ ਤੇਰੀ ਕੋਈ ਚੇਤਨਤਾ ਨਹੀਂ, ਕੋਈ ਸੁਚੇਤਤਾ ਨਹੀਂ। ਪਰ ਕਿਹੜੀ ਅਜੀਬ ਗੱਲ ਹੈ, ਤੂੰ ਸਮਾਂ ਲੰਘਾਉਣਾ ਚਾਹੁੰਦਾ। ਮੈਂ ਪਿਛਲੇ ਜਨਮ ਵਿੱਚ ਕੀ ਸੀ, ਜੇ ਪਤਾ ਲੱਗ ਵੀ ਜਾਏ ਕਿ ਉਹ ਤਾਂ ਜੀਵਨ ਬੀਤ ਚੁੱਕਾ, ਉਹਦਾ ਕੀ ਕਰ ਲਏਗਾ, ਕੀ ਸੁਧਾਰ ਲਏਗਾ। ਤੂੰ ਆਉਣ ਵਾਲੇ ਜੀਵਨ ਵਿੱਚ ਕੀ ਬਣੇਗਾ, ਉਹ ਜੇ ਹੱਥ ਵਿੱਚ ਨਹੀਂ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਖਿਆ ਨਾ, ਕਹਿਣ ਲੱਗੇ ਜਿਹੜਾ ਸਮਾਂ ਨਿਕਲ ਗਿਆ ਉਹ ਤੇਰੇ ਹੱਥ ਵਿੱਚ ਨਹੀਂ, ਤੂੰ ਉਹਨੂੰ ਸੁਧਾਰ ਲਵੇਂ। ਜਿਹੜਾ ਸਮਾਂ ਅਜੇ ਤੇਰੇ ਹੱਥ ਆਇਆ ਨਹੀਂ, ਉਹ ਵੀ ਤੇਰੇ ਹੱਥ ਨਹੀਂ, ਜਿਹਨੂੰ ਤੂੰ ਸੁਧਾਰ ਲਵੇਂ। ਜਿਹੜਾ ਤੇਰੇ ਹੱਥ ਹੈ ਉਹਨੂੰ ਤੂੰ ਸੁਧਾਰ ਨਹੀਂ ਰਿਹਾ। ਸਵਾਲ ਤੇਰਾ ਹੁਣ ਦੇ ਜੀਵਨ ਵਾਸਤੇ ਨਹੀਂ, ਸਵਾਲ ਤੇਰਾ ਪਿਛਲੇ ਜੀਵਨ ਦਾ, ਆਉਣ ਵਾਲੇ ਜੀਵਨ ਦਾ। ਹੁਣ ਗੁਰੂ ਕਹਿੰਦੇ ਨੇ, ਫਿਰ ਵੀ ਮੈਂ ਤੈਨੂੰ ਇੱਕ ਗੱਲ ਐਸੇ ਢੰਗ ਨਾਲ ਬੁਝਾਉਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਜਿਹਦੇ ਵਿੱਚ ਤੂੰ ਕਿਆਫੇ ਵਿੱਚ ਆ ਕੇ ਕਿਸੇ ਗੁੰਮਰਾਹ ਕੁੰਨ ਖਿਆਲ ਵਿੱਚ ਨਾ ਪਵੇਂ ਕਿ ਮੈਂ ਕੀ ਬਣਾਂਗਾ, ਕੀ ਬਣਾਇਆ ਜਾਵਾਂਗਾ, ਕੀ ਸਾਂ, ਕੀ ਹੋਵਾਂਗਾ। ਕਹਿਣ ਲੱਗੇ ਉਹ ਹੈ ਸਮੁੱਚੇ ਰੂਪ ਵਿੱਚ ਸਮਝਣ ਵਾਲੀ ਗੱਲ। ਹੁਣ ਦੇਖੋ, ਗੁਰੂ ਨਾਨਕ ਦੇ ਸਤਿਗੁਰੂ ਦੇ ਗੁਰੂ ਬਾਬਾ ਕਬੀਰ ਜੀ ਦੇ ਰਾਹੀਂ ਬੈਠ ਕੇ ਇਹ ਸਮਝਾਉਣ ਦਾ ਤਰੀਕਾ ਕਿੱਡਾ ਸਧਾਰਨ ਹੈ, ਕੋਈ ਇਹਦੇ ਵਿੱਚ ਭੁਲੇਖਾ ਪਾਉਣ ਵਾਲੀ ਗੱਲ ਨਹੀਂ, ਕੋਈ ਪਿੱਛੇ ਲਾਉਣ ਵਾਲੀ ਗੱਲ ਨਹੀਂ। ਬਲਕਿ ਕਹਿਣ ਲੱਗੇ, ਉਦਕ ਸਮੁੰਦ ਸਮੁੰਦ ਸਲਲ ਕੀ ਸਾਖਿਆ। ਉਦਕ ਕਹਿੰਦੇ ਨੇ ਪਾਣੀ ਨੂੰ, ਸਮੁੰਦ ਕਹਿੰਦੇ ਨੇ ਪਾਣੀ ਦੇ ਵੱਡੇ ਟਿਕਾਣੇ ਨੂੰ। ਕਹਿਣ ਲੱਗੇ ਸਮੁੰਦਰ ਦਾ ਪਾਣੀ ਤੇ ਉੱਪਰੋਂ ਬਾਰਿਸ਼ ਪੈਂਦੀ ਦਾ ਪਾਣੀ, ਕਿਸੇ ਨਦੀ ਦਾ ਪਾਣੀ ਆਪਸ ਵਿੱਚ ਮਿਲ ਜਾਣ, ਬਾਰਿਸ਼ ਦਾ ਪਾਣੀ ਵੀ ਮਿਲੇ, ਨਦੀ ਦਾ ਪਾਣੀ ਵੀ ਮਿਲੇ, ਜਾਂ ਕੋਈ ਆਪਣੇ ਹੱਥੀਂ ਬਾਲਟੀ ਪਾਣੀ ਦੀ ਲੈ ਕੇ ਸਮੁੰਦਰ ਵਿੱਚ ਪਾ ਦੇਵੇ। ਸਲਲ ਕੀ ਸਾਖਿਆ, ਇੱਕ ਸਲਲ ਪਾਣੀ ਦੀ ਕਹਾਣੀ ਮੈਂ ਤੇਰੇ ਸਾਹਮਣੇ ਐਗਜ਼ਾਮਪਲ ਵਜੋਂ ਰੱਖਣਾ। ਬਾਬਾ ਕਬੀਰ ਕਹਿੰਦੇ ਨੇ, ਸਮੁੰਦਰ ਵਿੱਚ ਪਾਣੀ ਦੀ ਬਾਲਟੀ ਪਾ ਦੇਵੇ ਤੇ ਮੁੜ ਕੇ ਆਖੇ, ਮੈਂ ਜਿਹੜੀ ਪਾਣੀ ਦੀ ਬਾਲਟੀ ਸਮੁੰਦਰ ਵਿੱਚ ਪਾਈ ਸੀ ਮੈਂ ਉਹੋ ਹੀ ਕੱਢ ਲਵਾਂ। ਜੇ ਪਾਣੀ ਦੀ ਬਾਲਟੀ ਕੱਢ ਲਵੇ ਤੇ ਆਖੇ, ਦੁਨੀਆਂ ਦੇ ਲੋਕੋ, ਇਹ ਉਹੋ ਹੀ ਪਾਣੀ ਹੈ ਜਿਹੜਾ ਮੈਂ ਵਿੱਚ ਪਾਇਆ ਸੀ। ਹੁਣ ਉਸ ਪਾਣੀ ਦਾ ਮੁੜ ਕੇ ਬਾਲਟੀ ਬਣਨਾ ਤਾਂ ਬੜਾ ਔਖਾ ਹੈ, ਜਿਹੜੀ ਇੱਕ ਵਾਰੀ ਪਾਣੀ ਦੀ ਬਾਲਟੀ ਸਮੁੰਦਰ ਵਿੱਚ ਪੈ ਗਈ। ਮੁੜ ਕੇ ਉਹੋ ਹੀ ਪਾਣੀ ਦਾ ਉਸੇ ਹੀ ਬਾਲਟੀ ਰੂਪ ਵਿੱਚ ਬਣਨਾ ਤਾਂ ਬੜਾ ਔਖਾ ਹੈ। ਪਾਣੀ ਜ਼ਰੂਰ ਪਾਣੀ ਵਿੱਚ ਮਿਲ ਗਿਆ, ਜਦੋਂ ਤੁਸੀਂ ਮੁੜ ਲੋੜ ਪਈ ਬਾਲਟੀ ਪਾਣੀ ਦੀ ਕੱਢ ਲਈ, ਬਾਲਟੀ ਪਾਣੀ ਦੀ ਆ ਗਈ। ਪਰ
ਤੁਸੀਂ ਇਹ ਤਾਂ ਨਹੀਂ ਨਾ ਆ ਸਕਦੇ ਮੁੜ ਕੇ ਵੀ ਉਸੇ ਹੀ ਬਾਲਟੀ ਦੇ ਰੂਪ ਵਿੱਚ ਉਹੋ ਹੀ ਪਾਣੀ ਆਇਆ ਜਿਸ ਨੇ ਜਨਮ ਮਰਿਆ ਸੀ ਜਿਹੜਾ ਸ਼ਾਮਿਲ ਹੋਇਆ ਸੀ ਮੁੜ ਕੇ ਉਸੇ ਨੇ ਨਵਾਂ ਜਨਮ ਲਿਆ ਬਿਲਕੁਲ ਨਹੀਂ ਪਾਣੀ ਪਾਣੀ ਆ ਗਿਆ ਜਿਉਂ ਜਲ ਮੈਂ ਜਲ ਆਏ ਖਟਾਨਾ ਤਿਉਂ ਜੋਤੀ ਸੰਗ ਜੋਤ ਸਮਾਨਾ ਜੋਤ ਜੋਤੀ ਵਿੱਚ ਰਲ ਗਈ ਕਿ ਜਿਵੇਂ ਪਾਣੀ ਪਾਣੀ ਵਿੱਚ ਮਿਲ ਗਿਆ ਹੁਣ ਪਾਣੀ ਨੂੰ ਤੁਸੀਂ ਦੁਬਾਰਾ ਜੇ ਉਸੇ ਨੂੰ ਆਖੋ ਕਿ ਇਹ ਉਸੇ ਹੀ ਪਾਣੀ ਦਾ ਦੂਜੀ ਵਾਰ ਬਾਲਟੀ 'ਚ ਭਰਿਆ ਹੋਇਆ ਰੂਪ ਹੈ ਬਿਲਕੁਲ ਨਹੀਂ ਕਹਿਣ ਲੱਗੇ ਇਸੇ ਤਰ੍ਹਾਂ ਨਦੀ ਵਿੱਚੋਂ ਤਰੰਗ ਲਹਿਰ ਉੱਠਦੀ ਹੈ ਲਹਿਰ ਉੱਠਦੀ ਹੈ ਮੁੜ ਕੇ ਉਸੇ ਨਦੀ ਵਿੱਚ ਸਮਾ ਜਾਂਦੀ ਹੈ ਕੁਝ ਪਲਾਂ ਬਾਅਦ ਫਿਰ ਉੱਠਦੀ ਹੈ ਵਾਰ ਵਾਰ ਉੱਠ ਰਹੀਆਂ ਨੇ ਲਹਿਰਾਂ ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ ਕਹਿਣ ਲੱਗੇ ਸੰਸਾਰ ਕਿਵੇਂ ਹੈ ਜੈਸੇ ਜਲ ਤੇ ਬੁਦਬੁਦਾ ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨ ਸੈਨੀਤ ਜਗ ਰਚਨਾ ਤੈਸੇ ਰਚੀ ਕਹਿਣ ਲੱਗੇ ਸੰਸਾਰ ਕੀ ਹੈ ਇੱਥੇ ਲੋਕ ਜੀਵ ਕਿਵੇਂ ਆ ਰਹੇ ਨੇ ਉਹਨਾਂ ਜੀਵਾਂ ਦੀ ਅਗਲਾ ਪਿਛਲਾ ਜਨਮ ਸੋਚਣ ਵਾਲੇ ਆ ਸਾਹਮਣੇ ਵੇਖ ਉਹ ਬੁਲਬੁਲਾ ਪੈਦਾ ਹੋਇਆ ਸੀ ਮੁੜ ਕੇ ਉਹ ਬੁਲਬੁਲਾ ਪਾਣੀ ਵਿੱਚ ਸਮਾ ਗਿਆ ਲਹਿਰ ਪੈਦਾ ਹੋਈ ਸੀ ਲਹਿਰ ਮੁੜ ਪਾਣੀ ਵਿੱਚ ਸਮਾ ਗਈ ਹੁਣ ਤੂੰ ਉਸ ਲਹਿਰ ਜਿਹੜੀ ਹੁਣੇ ਤੂੰ ਦੇਖੀ ਸੀ ਜੇ ਤੂੰ ਆਏ ਮੈਂ ਉਸ ਪਾਣੀ ਨੂੰ ਫਿਰ ਪਛਾਣ ਲਵਾਂ ਵੀ ਇਹ ਦੁਬਾਰਾ ਉੱਠੀ ਹੋਈ ਲਹਿਰ ਉਸੇ ਹੀ ਪਾਣੀ ਦੀ ਹੈ ਇਹ ਤੇਰਾ ਭੁਲੇਖਾ ਹੈ ਲਹਿਰ ਉੱਠੀ ਸਮਾ ਗਈ ਕਹਿਣ ਲੱਗੇ ਇੱਕ ਸਾਖਿਆ ਹੈ ਭਾਵ ਮੈਂ ਇੱਕ ਉਦਾਹਰਣ ਹੈ ਐਗਜ਼ਾਮਪਲ ਦੇ ਰਿਹਾ ਸਾਖੀ ਦੇ ਰਿਹਾ ਉਦਕ ਸਮੁੰਦ ਸਲਲ ਕੀ ਸਾਖਿਆ ਨਦੀ ਤਰੰਗ ਸਮਾਵੇਂ ਕਹਿਣ ਲੱਗੇ ਇਸੇ ਤਰ੍ਹਾਂ ਸੁਣ ਰੂਪ ਅਫੁਰ ਰੂਪ ਪਰਮਾਤਮਾ ਜਿਹੜਾ ਉਹਦੇ ਵਿੱਚੋਂ ਪੈਦਾ ਹੋਇਆ ਹੈ ਫੁਰਨਿਆਂ ਦਾ ਮਨੁੱਖ ਅਤੇ ਮੁੜ ਕੇ ਉਸੇ ਅਫੁਰਨ ਵਿੱਚ ਸਮਾ ਗਿਆ ਰੋਜ਼ ਗੁਰੂ ਨਾਨਕ ਕਹਿ ਰਿਹਾ ਫਿਰ ਨਹੀਂ ਮੰਨ ਰਹੇ ਗੁਰੂ ਨੇ ਆਖਿਆ ਪਵਨੇ ਮੈਂ ਪਵਨ ਸਮਾਇਆ ਕਈ ਵਾਰ ਸ਼ਬਦ ਪੜ੍ਹਦੇ ਹਾਂ ਪਵਨੇ ਮੈਂ ਪਵਨ ਸਮਾਇਆ ਅੱਗੇ ਕੀ ਕਹਿੰਦੇ ਨੇ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਣ ਹਾਰੇ ਕਿ ਕਵਨ ਟੇਕ ਕਿਹੜੇ ਸਾਰੇ ਕਿਹਨੂੰ ਵੇਖ ਕੇ ਰੋ ਰਹੇ ਮਿੱਟੀ ਮਿੱਟੀ ਵਿੱਚ ਸਮਾ ਗਈ ਪਵਨ ਪਵਨ ਵਿੱਚ ਸਮਾ ਗਈ ਜੋਤੀ ਜੋਤ ਵਿੱਚ ਸਮਾ ਗਈ ਰੋਵਣ ਹਾਰੇ ਕਿ ਕਵਨ ਟੇਕ ਕਹਿਣ ਲੱਗੇ ਕਵਨ ਮੰਗਵਾ ਰੇ ਕਵਨ ਮੰਗਵਾ ਕਿਹੜੀ ਚੀਜ਼ ਮਰੀ ਉਹ ਤਾਂ ਜਿੱਥੋਂ ਆਈਆਂ ਸਨ ਵਾਪਸ ਸਮਾ ਗਈਆਂ ਚਲੀਆਂ ਗਈਆਂ ਤੂੰ ਕਿਹਨੂੰ ਮਰਿਆ ਖਤਮ ਹੋਇਆ ਕਹਿਣਾ ਕਵਨ ਮੰਗਵਾ ਰੇ ਕਵਨ ਮੰਗਵਾ ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ ਇਹ ਤੋ ਚਲਿਤ ਭਇਆ ਇਹ ਤਾਂ ਅਨੋਖੀ ਖੇਡ ਰਚ ਗਈ ਇੱਕ ਤਾਂ ਹੈਰਾਨ ਕੌਣ ਗੱਲ ਹੋ ਗਈ ਪਤਾ ਹੀ ਨਹੀਂ ਮੁੜ ਕੇ ਉਹਦੇ ਵਿੱਚ ਸਮਾ ਗਈ ਜਿੱਥੋਂ ਪੈਦਾ ਹੋਈ ਸੀ ਕਹਿਣ ਲੱਗੇ ਪਰ ਇਹ ਗੱਲ ਤੈਨੂੰ ਵਿਸ਼ਵਾਸ ਵਿੱਚ ਕਿਉਂ ਨਹੀਂ ਆਉਂਦੀ ਅਜੇ ਤੱਕ ਤੂੰ ਸਵਾਲ ਕਰੀ ਜਾਂਦਾ ਪਿਛਲੇ ਅਤੇ ਅਗਲੇ ਜਨਮਾਂ ਦਾ ਤੈਨੂੰ ਪਤਾ ਹੋਵੇ ਇਹ ਕਰਤਾ ਜਾਣੇ ਕਰਤੇ ਕੀ ਮਿਤ ਕਰਤਾ ਜਾਣੇ ਕਹਿ ਜਾਣੇ ਜਾਂ ਗੁਰੂ ਜਾਣਦਾ ਜਾਂ ਕਰਤਾ ਜਾਣਦਾ ਕਰਤੇ ਤੱਕ ਤੇਰੀ ਪਹੁੰਚ ਨਹੀਂ ਗੁਰੂ ਦੀ ਤੂੰ ਗੱਲ ਸਮਝਦਾ ਨਹੀਂ ਨਹੀਂ ਤਾਂ ਗੁਰੂ ਦੇ ਆਖੇ ਨੂੰ ਸਮਝਣ ਲੱਗੇ ਅਤੇ ਗੁਰੂ ਤੈਨੂੰ ਫੈਸਲਾ ਪਿਆ ਦਿੰਦਾ ਅਤੇ ਦੁਹਰਫੀ ਫੈਸਲਾ ਪਿਆ ਦਿੰਦਾ ਹੈ ਕਹਿਣ ਲੱਗੇ ਜੇ ਗਈ ਹੋਈ ਪਾਣੀ ਦੀ ਬਾਲਟੀ ਸਮੁੰਦਰ ਵਿੱਚ ਮੁੜ ਵਾਪਸ ਉਹ ਨਹੀਂ ਆਉਂਦੀ ਆ ਜਾਂਦੀ ਹੈ ਪਰ ਉਹ ਨਹੀਂ ਇਹ ਵਿਸ਼ਵਾਸ ਨਹੀਂ ਕਿ ਉਹ ਪਾਣੀ ਜਿਵੇਂ ਨਦੀ ਵਿੱਚੋਂ ਤਰੰਗ ਉੱਠ ਕੇ ਮੁੜ ਕੇ ਨਦੀ ਵਿੱਚ ਸਮਾ ਜਾਂਦੀ ਮੁੜ ਮੁੜ ਕੇ ਉਹ ਲਹਿਰ ਨਹੀਂ ਹੁੰਦੀ ਨਵੀਂ ਹੁੰਦੀ ਹੈ ਅਤੇ ਪੈਦਾ ਹੁੰਦੀ ਹੈ ਬਸ ਮੈਨੂੰ ਇਹ ਨਾ ਪਤਾ ਹੈ ਲਹਿਰ ਉੱਠੀ ਸਮਾ ਗਈ ਲਹਿਰ ਉੱਠੀ ਸਮਾ ਗਈ ਕਹਿਣ ਲੱਗੇ ਜੇ ਤੈਨੂੰ ਐਸਾ ਵਿਸ਼ਵਾਸ ਹੋ ਜਾਏ ਤਾਂ ਫਿਰ ਤੂੰ ਕਦੀ ਨਾ ਆਖੇ ਕਿ ਮੈਂ ਹੁਣ ਮੁੜ ਕੇ ਕਦੋਂ ਆਵਾਂਗਾ ਅਤੇ ਕਿਹੜੇ ਜਨਮ ਵਿੱਚ ਆਵਾਂਗਾ ਤੂੰ ਤਾਂ ਮੈਂ ਬਣ ਗਿਆ
ਤੂੰ ਆਪਣੀ ਹੋਂਦ ਵੱਖਰੀ ਕਰਕੇ ਹੀ ਜਨਮ ਮਰਨ ਵਿੱਚ ਪਿਆ ਹੋਇਆ, ਆਪਣੀ ਹੋਂਦ ਨੂੰ ਦਿਖਾ ਕੇ। ਜਿਸ ਦਿਨ ਤੂੰ ਆਪਣੀ ਹੋਂਦ ਛੱਡੇਂਗਾ, ਪਵਨ ਵਿੱਚ ਪਵਨ ਮਿਲਾਉਣ ਵਾਲੀ ਗੱਲ, ਜੋਤੀ ਵਿੱਚ ਜੋਤ ਮਿਲਾਉਣ ਵਾਲੀ ਗੱਲ, ਜਲ ਵਿੱਚ ਜਲ ਮਿਲਾਉਣ ਵਾਲੀ ਗੱਲ, ਲਹਿਰ ਨਦੀ ਵਿੱਚ ਮਿਲਾਉਣ ਵਾਲੀ ਗੱਲ 'ਤੇ ਵਿਸ਼ਵਾਸ ਕਰੇਂਗਾ, ਫਿਰ ਤੈਨੂੰ ਇਹ ਵੀ ਪਤਾ ਹੋਵੇਗਾ ਮੈਂ ਵੀ ਨਹੀਂ ਜਨਮਦਾ, ਮੈਂ ਕੋਈ ਜੋਤ ਹਾਂ ਅਤੇ ਜੋਤ ਵਿੱਚ ਸਮਾ ਜਾਣਾ ਹੈ। ਗੁਰੂ ਕਹਿਣ ਲੱਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵੇਂਗੇ, ਸੁਣੋ ਸੁਣ ਮਿਲਿਆ ਸਮਦਰਸੀ ਪਵਨ ਰੂਪ ਹੋ ਜਾਵੇਂਗੇ। ਜਿਵੇਂ ਪਵਨੇ ਮੈਂ ਪਵਨ ਸਮਾਇਆ, ਜਿਵੇਂ ਪਵਨ ਪਵਨ ਵਿੱਚ ਸਮਾ ਜਾਂਦੀ, ਅਸੀਂ ਸਾਹ ਲੈਂਦੇ ਹਾਂ, ਸਾਹ ਬਾਹਰ ਕੱਢਣੇ, ਮੁੜ ਕੇ ਫਿਰ ਲੈਂਦੇ ਹਾਂ, ਫਿਰ ਬਾਹਰ ਕੱਢਣੇ, ਸਾਰੀ ਜ਼ਿੰਦਗੀ ਲੱਗ ਜਾਂਦੀ। ਕਦੀ ਸੋਚਿਆ ਵੀ ਜਿਹੜਾ ਸਾਹ ਅਸੀਂ ਬਾਹਰ ਕੱਢਿਆ ਸੀ ਮੁੜ ਕੇ ਉਹੋ ਹੀ ਆਇਆ? ਇਹ ਤਾਂ ਸਵਾਲ ਕਦੀ ਨਹੀਂ ਕੀਤਾ, ਉਹ ਸਵਾਲ ਕਰ ਰਹੇ ਹਾਂ। ਇਹ ਸਵਾਲ ਨਹੀਂ ਕਰ ਰਹੇ ਵੀ ਜਿਹੜਾ ਸਾਹ ਹੁਣ ਤੱਕ ਅਸੀਂ ਜਿੰਨੀ ਵਾਰ ਸਾਹ ਲਿਆ ਹੈ ਉਹ ਕਿਹੜਾ ਕਿਹੜਾ ਸਾਹ ਬਦਲਿਆ ਅਤੇ ਮੁੜ ਉਹੋ ਹੀ ਆਇਆ ਕਿ ਨਹੀਂ ਆਇਆ? ਕਹਿਣ ਲੱਗੇ, ਜਿਸ ਦਿਨ ਤੂੰ ਪਵਨੇ ਮੈਂ ਪਵਨ ਸਮਾਇਆ ਅਤੇ ਵਿਸ਼ਵਾਸ ਕਰ ਲਏਗਾ, ਉਸ ਦਿਨ ਤੇਰਾ ਆਉਣ ਜਾਣ ਖਤਮ ਹੋਏਗਾ। ਅਜੇ ਤੱਕ ਤੂੰ ਪਵਨ ਰੂਪ ਸੂਖਸ਼ਮ ਨਹੀਂ ਬਣਿਆ, ਬਲਕਿ ਤੂੰ ਖਲੋਤਾ ਪੰਚ ਤਾਹਤ ਦੀ ਕਾਇਆਂ 'ਤੇ, ਪੰਚ ਤਾਹਤ ਦੇ ਇਸ ਸੰਸਾਰ 'ਤੇ ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ, ਅਤੇ ਉਹ ਦਿਸਦਾ। ਤੂੰ ਇਹ ਸਮਝਣਾ ਵੀ ਇਹ ਮੁੜ ਮੁੜ ਕੇ ਕਦੋਂ ਆਉਂਦਾ ਹੈ, ਕਿਉਂਕਿ ਤੈਨੂੰ ਦਿਸਦਾ ਸੰਸਾਰ ਹੈ। ਕਹਿਣ ਲੱਗੇ, ਜੇ ਤੂੰ ਅਧਿਕ ਸੂਖਸ਼ਮ ਰੂਪ ਪਵਨ ਵਿੱਚ ਪਵਨ ਸਮਾ ਲੈਣ ਵਾਲੇ ਕਾਜ ਨੂੰ ਸਮਝ ਲੈ, ਤਾਂ ਫਿਰ ਤੇਰੇ ਮਨ ਦਾ ਇਹ ਜਿਹੜਾ ਭਰਮ ਹੈ ਇਹ ਦੂਰ ਹੋ ਸਕਦਾ ਹੈ। ਜਬ ਚੂਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਏਂਗੇ, ਜਬ ਚੁਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਏਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੈ ਕਾ, ਆਵਣ ਜਾਣਾ ਹੁਕਮ ਤਿਸੈ ਕਾ, ਹੁਕਮੇ ਬੁਝ ਸਮਾਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ, ਬਹੁਰ ਹਮ ਕਾਹੇ ਆਵੇਂਗੇ। ਮਨੁੱਖ ਪੰਜਾਂ ਧਾਤਾਂ ਦੇ ਪੰਜਾਂ ਤੱਤਾਂ ਦਾ ਬਣਿਆ ਹੋਇਆ ਪੁਤਲਾ, ਇਸੇ ਵਿੱਚ ਹੀ ਸੰਸਾਰ ਦਾ ਜਨਮ ਮਰਨ ਸਮਝੀ ਫਿਰਦਾ। ਅਤੇ ਗੁਰੂ ਨੇ ਹਾਲਾਂਕਿ ਵਾਰ ਵਾਰ ਆਖਿਆ, ਘੱਟ ਬਿਨ ਸਹਿ ਗਗਨ ਨਾ ਜਾਏ, ਘੜੇ ਟੁੱਟ ਜਾਂਦੇ ਨੇ, ਹਰ ਚੀਜ਼ ਆਪਣੀ ਥਾਂ 'ਤੇ ਸਮਾ ਜਾਂਦੀ,
पर तू सूक्ष्म नाल जुड़ के इस गल दे सवाल नू खत्म नहीं करना चाहता कि ज्योति विच ज्योत रलदी है, पवन विच पवन समा जांदी, क्योंकि वह तेरे देखण विच नहीं आ रहे। ना तू जीव देखिया कित्थों आया, ना तू जीव देखिया कित्थे गया, तू वेख्या शरीर ते तू मुड़ मुड़ के शरीर ही देखना चाहना है। इसलिए तेरा यह सवाल भी खत्म नहीं हो रहा, जन्म मरण का गेट भी नहीं मुक रहा। इन्हां शब्दां नाल खिमा दा जा चुका। फतेह बुलाओ, वाहिगुरु जी का खालसा, वाहिगुरु जी की फतेह।